2 ਸਾਲ ਦੀ ਉਮਰ 'ਚ ਅਗਵਾ ਹੋਈ ਸੀ। 51 ਸਾਲ ਬਾਅਦ ਆਪਣੇ ਪਰਿਵਾਰ ਨੂੰ ਮਿਲੀ ਹੈ ਔਰਤ। ਇੱਕ ਵਿਅਕਤੀ ਲਈ ਉਸਦਾ ਪਰਿਵਾਰ ਸਭ ਕੁਝ ਹੈ। ਜੇਕਰ ਉਹ ਆਪਣੇ ਪਰਿਵਾਰ ਤੋਂ ਵਿਛੜ ਜਾਵੇ ਜਾਂ ਕਿਸੇ ਕਾਰਨ ਵੱਖ ਹੋ ਜਾਵੇ ਤਾਂ ਉਸਦਾ ਜੀਵਨ ਬਰਬਾਦ ਹੋ ਜਾਂਦਾ ਹੈ। ਅਮਰੀਕਾ ਵਿੱਚ ਇੱਕ ਔਰਤ ਨਾਲ ਵੀ ਅਜਿਹਾ ਹੀ ਹੋਇਆ ਜਦੋਂ ਕਈ ਸਾਲ ਪਹਿਲਾਂ ਆਪਣੇ ਪਰਿਵਾਰ ਤੋਂ ਵੱਖ ਹੋ ਗਈ ਸੀ ਜਦੋਂ ਉਹ ਬਹੁਤ ਛੋਟੀ ਸੀ। ਹੁਣ ਉਹ ਆਪਣੇ ਪਰਿਵਾਰ ਨੂੰ ਮਿਲੀ ਹੈ ਅਤੇ ਲੋਕਾਂ ਨੂੰ ਆਪਣਾ ਦੁੱਖ ਦੱਸ ਰਹੀ ਹੈ। डेली स्टार न्यूज वैबसाइट की रिपोर्ट मुताबक अमरीका के टैक्सास च रहण वाली मेलिसा हाईस्मिथ 51 साल बाद अपने असली परिवार नूं मिली। पिछले महीने ही अपने परिवार नाल दुबारा मिल सकी। उसने अपने दुख भरी कहानी सारिया नूं सुनाई। उसने दसिया कि उसकी दाई ने ਉਸਨੂੰ ਅਗਵਾ ਕਰ ਲਿਆ ਤੇ ਫਿਰ ਕਿਸੇ ਨੂੰ ਵੇਚ ਦਿੱਤਾ। ਔਰਤ ਕਾਫੀ ਦੇਰ ਤੱਕ ਉਸਨੂੰ ਤੰਗ ਕਰਦੀ ਰਹੀ। ਉਸ ਔਰਤ ਦਾ ਪਤੀ ਮੈਲਸਾ ਦਾ ਜਿਨਸੀ ਸ਼ੋਸ਼ਣ ਕਰਦਾ ਰਿਹਾ। ਫਿਰ 14 ਸਾਲ ਦੀ ਉਮਰ ਵਿੱਚ ਜਦੋਂ ਅਜਿਹੀ ਜ਼ਿੰਦਗੀ ਤੋਂ ਪਰੇਸ਼ਾਨ ਹੋ ਗਈ ਤਾਂ ਉਹ ਘਰੋਂ ਭੱਜ ਗਈ। ਫਿਰ ਉਸਨੂੰ ਸੜਕਾਂ 'ਤੇ ਰਹਿਣ ਲਈ ਮਜਬੂਰ ਰਹਿਣਾ ਪਿਆ। ਉਹਨਾਂ ਆਪਣੇ ਸਕੂਲ ਬੁਆਏਫ੍ਰੈਂਡ ਨਾਲ ਵਿਆਹ ਕਰਵਾ ਲਿਆ ਅਤੇ 19 ਸਾਲ ਦੀ ਉਮਰ ਵਿੱਚ ਉਸਦੇ 3 ਬੱਚੇ ਹੋਏ। ਮੈਲਸਾ ਨੇ ਦੱਸਿਆ ਕਿ ਉਸਨੇ ਕੁੱਲ 4 ਵਿਆਹ ਕੀਤੇ ਹਨ। ਪਿਛਲੇ ਪਤੀਆਂ ਨੂੰ ਛੱਡਣ ਦਾ ਕਾਰਨ ਉਹਨਾਂ ਦੀ ਕੈਦ ਅਤੇ ਨਸ਼ਾਖੋਰੀ ਸੀ। ਉਸਨੇ ਇੱਕ ਰੈਸਟੋਰੈਂਟ ਵਿੱਚ ਵੇਟਰੈਸ ਵਜੋਂ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਜੋ ਉਸਦਾ ਘਰ ਚਲਾਇਆ ਜਾ ਸਕੇ। ਚੌਥੇ ਪਤੀ ਨੇ ਔਰਤ ਦੀ ਕਹਾਣੀ ਫੇਸਬੁੱਕ 'ਤੇ ਸਾਂਝੀ ਕਰਦਿਆਂ ਦੱਸਿਆ ਕਿ ਉਹ 51 ਸਾਲ ਬਾਅਦ ਆਪਣੀ ਅਸਲੀ ਮਾਂ ਨੂੰ ਮਿਲੀ ਹੈ। And this is all God. Nobody gets the glory but God. Nobody. Amen. Only God gets the glory for making this reunion happen. Let's praise Jesus. I'm going to ask Brandon to say a prayer of praise to Jesus. If you borrow Gina's microphone. And then I'll say a prayer of praise as well. I think I'm crying too much to pray, but I'll try. Lord, what a glorious story we've heard today. Yes. And like our sister just said, only you get the glory for this testimony. And Lord, we know this story is going to go out. I don't know how far it's going to touch. Perhaps millions of people will be written about and spoken about, be on the news. We just pray that the name of Jesus will be lifted up when this happens. But you will get the glory out there in the world. Now bless this family. Heal their hearts and souls. You're already doing it, Lord. Fill them with great joy. Bless everyone here in Jesus' name. Amen. Amen. Glory to God. दुख दी गल है कि वो अपने असल मापिया तो सिर्फ 15 मिनट दूर रहती सी। ਉਸਨੂੰ ਹਮੇਸ਼ਾ ਲੱਗਦਾ ਸੀ ਕਿ ਜੋ ਔਰਤ ਉਸਦਾ ਪਾਲਣ ਪੋਸ਼ਣ ਕਰ ਰਹੀ ਹੈ ਉਹ ਉਸਦੀ ਅਸਲੀ ਮਾਂ ਹੈ।
ਪਰ ਇੱਕ ਵਾਰ ਉਸਦੀ ਔਰਤ ਨਾਲ ਲੜਾਈ ਹੋ ਗਈ ਤਾਂ ਉਸਨੇ ਦੱਸਿਆ ਕਿ ਉਸਨੇ ਮੈਲਿਸਾ ਨੂੰ 40,000 ਰੁਪਏ ਵਿੱਚ ਕਿਸੇ ਹੋਰ ਤੋਂ ਖਰੀਦਿਆ ਸੀ। ਮੈਲਿਸਾ ਦੀ ਖੋਜ ਉਦੋਂ ਹੋਈ ਜਦੋਂ ਉਸਦੇ ਅਸਲੀ ਪਿਤਾ ਨੂੰ ਪਤਾ ਲੱਗਿਆ ਕਿ ਉਸਦਾ DNA ਮੈਲਿਸਾ ਦੇ ਇੱਕ ਬੱਚੇ ਨਾਲ ਮੇਲ ਖਾਂਦਾ ਹੈ। ਟਵੈਂਟੀ ਥ੍ਰੀ ਐਂਡ ਮੀ ਨਾਮ ਦੀ ਸੰਸਥਾ ਨੇ DNA ਮੈਚ ਵਿੱਚ ਮਦਦ ਕੀਤੀ। ਸਿਹੋ ਜਿਹੀ ਜਾਣਕਾਰੀ ਇਹੋ ਜਿਹੀ ਖਬਰਾਂ ਦੇਖਣ ਲਈ ਦੇਖਦੇ ਰਹੋ ਇਨਫੋਟੇਨਮੈਂਟ ਜ਼ੋਨ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।